ਵਾਪਸ ਆ ਜਾਂਦੇ ਸਾਂ ਕਚਹਿਰੀ ਚੋਂ, ਅੱਜ ਵੀ ਚੱਲੇ ਹਾਂ, ਅੱਜ ਅਸੀਂ ਵਾਪਸ ਨਹੀਂ ਆਉਣਾ। ਸਾਡੀ ਉਡੀਕ ਨਾ ਕਰਨੀ, ਤੇਰੀ ਸਾਡੀ ਆਖਰੀ ਕਦੇ ਹੈ ਲਾਲ ਆਪਣੀ ਦਾਦੀ ਮਾਂ ਦਾ ਗੱਲਾਂ ਚ ਲਾਡ ਲਡੋ ਪੁੱਲ
ਜ਼ਰੂਰਤ ਹੈ ਕੌਮ ਨੂੰ
ਤੇਰੇ ਬਣਾਏ ਹੋਏ ਇਸ ਖਾਲਸਾ ਪੰਥ ਨੂੰ। ਤੂੰ ਸਾਨੂੰ ਕੋਈ ਬਹੁਤ ਵਧੀਆ ਕੋਈ ਲੀਡਰ, ਕੋਈ ਆਗੂ, ਕੋਈ ਜਥੇਦਾਰ ਨਜ਼ਰ ਨਹੀਂ ਆ ਰਿਹਾ। ਤੂੰ ਇਹ ਗੀਤ ਮੈਂ ਲਿਖਿਆ ਸੀ, ਅਸੀਂ ਸਿੱਖਾਂ ਦੇ ਆਰੇ ਬਾਜੋ ਆਗੂਆਂ ਦੇ ਮਾਰੇ, ਕਿਹਦੇ ਹੱਥ 'ਚ ਕਰਾਈਏ ਅਸੀਂ ਜ਼ੋਰ ਦਾਤਿਆ, ਸਾਨੂੰ ਮਨੀ ਸਿੰਘ ਚਾਹੀਦਾ ਹੈ ਹੋਰ ਐਸੇ ਸੂਰਮੇ ਐਸੇ ਯੋਧੇ ਜਿਹਨਾਂ ਦੇ ਆਸਰੇ ਸਾਡਾ ਇਤਿਹਾਸ ਚਮਕਦਾ ਹੈ, ਸੂਰਜਵਾਨ ਹੈ, ਉਹ ਕਿੱਥੇ ਨੇ, ਅੱਜ ਕਿਉਂ ਨਹੀਂ? ਤੋ ਆਪ ਜੀ ਵੀ ਸੰਗਤ ਕਰੋ। ਰਾਜਵੀਰ ਜੀ ਥੋੜ੍ਹੀ ਆਵਾਜ਼ ਘੱਟ ਕਰ ਦੋਗੇ ਅਤੇ ਸ਼ਬਦ ਦਾ ਜ਼ਿਆਦਾ ਪਤਾ ਲੱਗਾ। ਹਾਂ ਅਸੀਂ ਸਿੱਖ ਹਾਂ ਨਿਆਰੇ ਬਾਜੋ ਆਗੂਆਂ ਦੇ ਮਾਰੇ, ਅਸੀਂ ਸਿੱਖ ਹਾਂ ਨਿਆਰੇ ਬਾਜੋ ਆਗੂਆਂ ਦੇ ਮਾਰੇ, ਕਿਹਦੇ ਹੱਥ ਚ ਫੜਾਈਏ ਅਸੀਂ ਜ਼ੋਰ ਦਾਤਿਆ, ਕਿਹਦੇ ਹੱਥ ਚ ਫੜਾਈਏ ਅਸੀਂ ਜ਼ੋਰ ਦਾਤਿਆ, ਸਾਨੂੰ ਚਾਹੀਦਾ ਹੈ ਮਨੀ ਸਿੰਘ ਹੋਰ ਦਾਤਿਆ, ਸਾਨੂੰ ਚਾਹੀਦਾ ਹੈ ਮਨੀ ਸਿੰਘ ਹੋਰ ਦਾਤਿਆ। ਜਦੋਂ ਰੋਏ ਕਸ਼ਮੀਰ ਨੌਵੇਂ ਪਾਤਸ਼ਾਹ ਦੇ ਅੱਗੇ, ਜਦੋਂ ਰੋਏ ਕਸ਼ਮੀਰ ਨੌਵੇਂ ਪਾਤਸ਼ਾਹ ਦੇ ਅੱਗੇ, ਅਸੀਂ ਕਿਹਦੇ ਪਿੱਛੇ ਜਾਈਏ ਬੇੜਾ ਸਾਡੇ ਅੱਗੇ ਲੱਗੇ, ਉਹੀ ਸਮਾਂ ਹੈ ਦੁਬਾਰਾ ਸਾਨੂੰ ਦਿਸੇ ਨਾ ਸਹਾਰਾ, ਉਹੀ ਸਮਾਂ ਹੈ ਸਾਨੂੰ ਦਿਸੇ ਨਾ ਸਹਾਰਾ, ਅੱਜ ਸੈਂਕੜੇ ਔਰੰਗਿਆਂ ਦਾ ਜੋਰ ਦਾਤਿਆ, ਅੱਜ ਸੈਂਕੜੇ ਔਰੰਗਿਆਂ ਦਾ ਜੋਰ ਦਾਤਿਆ, ਮਤੀ ਦਾਸ ਚਾਹੀਦਾ ਹੈ ਹੋਰ ਦਾਤਿਆ, ਭਾਈ ਮਤੀ ਦਾਸ ਚਾਹੀਦਾ ਹੈ। ਸਿੱਖ ਦੇ ਸਰੀਰ ਦੇ ਮੁੱਲ ਪਾਇਆ ਨੇ ਕਦੇ, ਸਿੱਖ ਦੇ ਸਰੀਰ ਦੇ ਹੁਣ ਆਪੇ ਮੁੱਲ ਵਰਤੇ ਅਸੀਂ ਆਪਣੀ ਜ਼ਮੀਰ ਦੇ, ਜਿਹੜਾ ਹੱਸ ਕੇ ਮਰੇ ਸੀਸ ਕਲੀ ਤੇ ਤਰੇ, ਜਿਹੜਾ ਹੱਸ ਕੇ ਮਰੇ ਸੀਸ ਕਲੀ ਤੇ ਤਰੇ, ਲੀਕ ਖਿੱਚ ਕੇ ਪਛਾਣੇ ਖਿੱਚ ਕੇ ਪਛਾਣੇ ਕਮਜ਼ੋਰ ਦਾਤਿਆ, ਬਾਬਾ ਦੀਪ ਸਿੰਘ ਚਾਹੀਦਾ ਹੈ ਹੋਰ ਦਾਤਿਆ, ਬਾਬਾ ਦੀਪ ਸਿੰਘ ਚਾਹੀਦਾ ਹੈ ਹੋਰ ਦਾਤਿਆ। ਅਸੀਂ ਚੌਧਰਾਂ ਦੇ ਪਿੱਛੇ ਹੀਰੇ ਕੀਮਤੀ ਗਵਾਏ, ਅਸੀਂ ਚੌਧਰਾਂ ਦੇ ਪਿੱਛੇ ਹੀਰੇ ਕੀਮਤੀ ਗਵਾਏ, ਲੱਖਾਂ ਅੰਮੀਆਂ ਦੇ ਪੁੱਤ ਅਸੀਂ ਨਹਿਰਾਂ ਦੇ ਮਰਾਏ, ਥੋੜੀ ਲੱਭਦੇ ਬਰਾਗੀ ਜਿਹਦੀ ਆਤਮਾ ਹੈ ਜਾਗੀ, ਥੋੜੀ ਲੱਭਦੇ ਬਰਾਗੀ ਜਿਹਦੀ ਆਤਮਾ ਹੈ ਜਾਗੀ, ਪੰਜ ਤੀਰ ਦੇ ਕੇ ਸਾਡੇ ਵੱਲ ਤੋਰ ਦਾਤਿਆ, ਪੰਜ ਤੀਰ ਦੇ ਕੇ ਸਾਡੇ ਵੱਲ ਤੋਰ ਦਾਤਿਆ, ਬਾਬਾ ਬੰਦਾ ਸਿੰਘ ਚਾਹੀਦਾ ਹੈ ਤੋਰ ਦਾਤਿਆ, ਬਾਬਾ ਬੰਦਾ ਸਿੰਘ ਚਾਹੀਦਾ ਹੈ ਤੋਰ ਦਾਤਿਆ। ਤੇਰੇ ਪੈਰਾਂ ਦੀਆਂ ਸੂਰਾਂ ਹੁਣ ਸਾਨੂੰ ਭੁੱਲ ਗਈਆਂ, ਮਾਛੀ ਵਾਲੇ ਦੀਆਂ ਗੱਲਾਂ
ਸਾਚੀ ਵਾੜੇ ਵਿੱਚ ਤੇਰੇ ਲਾਲਾ ਦੀ ਕਹਾਣੀ ਸਾਨੂੰ ਜਾਪਦੀ ਪੁਰਾਣੀ ਤੇਰੇ ਲਾਲਾ ਦੀ ਕਹਾਣੀ ਸਾਨੂੰ ਜਾਪਦੀ ਪੁਰਾਣੀ ਹੁਣ ਚਾਰ ਪਾਸੇ ਕੰਬੂਆਂ ਦਾ ਜੋਰ ਦਾ ਹੁਣ ਚਾਰ ਪਾਸੇ ਕੰਬੂਆਂ ਦਾ ਜੋਰ ਦਾ ਖਾਲਸਾ ਵੀ ਚਾਹੀਦਾ ਹੋਰ ਦਾ ਸਾਨੂੰ ਖਾਲਸਾ ਵੀ ਚਾਹੀਦਾ ਹੈ ਸਾਨੂੰ ਸੀ ਫੜਾ ਗੁਰੂ ਗ੍ਰੰਥ ਜੀ ਦਾ ਪੱਲਾ ਤੂੰ ਤਾਂ ਸਾਨੂੰ ਸੀ ਫੜਾ ਗੁਰੂ ਗ੍ਰੰਥ ਜੀ ਦਾ ਪੱਲਾ ਆਪੇ ਬਣ ਗਿਆ ਗੁਰੂ ਅੱਜ ਸਿੱਖ ਕੱਲਾ ਕੱਲਾ ਹੋ ਗਏ ਦੇ ਦੇ ਪੁਜਾਰੀ ਸਾਡੀ ਸਾਦਾ ਮਤ ਮਾਰੀ ਹੋ ਗਏ ਦੇ ਦੇ ਪੁਜਾਰੀ ਸਾਡੀ ਸਾਦਾ ਮਤ ਮਾਰੀ ਸਾਥੋਂ ਜਾਂਦੇ ਨਾ ਪਛਾਣੇ ਸਾਧ ਜੋੜ ਦਾ ਪਿਆ ਸਾਥੋਂ ਜਾਂਦੇ ਨਾ ਪਛਾਣੇ ਸਾਧ ਜੋੜ ਦਾ ਪਿਆ ਚਾਹੀਦਾ ਸਿਪਾਹੀ ਸੰਤ ਹੋਰ ਦਾ ਪਿਆ ਸਾਨੂੰ ਚਾਹੀਦਾ ਸਿਪਾਹੀ ਸੰਤ ਹੋਰ ਦਾ ਪਿਆ ਅਸੀਂ ਸਿੱਖ ਹਾਂ ਨਿਆਣੇ ਬਾਜੋ ਆਤਮਾ ਹੱਥ ਚ ਫੜਾਈਏ ਅਸੀਂ ਜੋਰ ਦਾ ਤੇਰਾ ਹੱਥ ਚ ਫੜਾਈਏ ਅਸੀਂ ਜੋਰ ਦਾ ਤੇਰਾ ਸਾਨੂੰ ਮਨ ਸਿੰਘ ਚਾਹੀਦਾ ਹੈ ਜੋਰ ਦਾ ਤੇਰਾ ਭਾਈ ਮਨ ਸਿੰਘ ਚਾਹੀਦਾ ਹੈ ਜੋਰ ਦਾ ਤੇਰਾ ਭਾਈ ਮਨ ਸਿੰਘ ਚਾਹੀਦਾ ਹੈ ਇਤਨੀ ਕੀ ਸੇਵਾ ਪ੍ਰਾਪਤ ਕਰਨ ਵਿੱਚ ਆਪ ਸਦਸਾਂ ਦਾ ਪਰਿਵਾਰ ਪਠਾਨਕੋਟ ਸ਼ੁਕਰ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਭਾਈ ਸਾਹਿਬ ਭਾਈ ਨਰਿੰਦਰ ਸਿੰਘ ਜੀ ਬਹੁਤ ਧੰਨਵਾਦ ਜੀ ਤੁਹਾਡਾ ਕੱਲ੍ਹ ਮੈਂ ਅਤੇ ਮੇਰੇ ਵੱਡੇ ਪੰਸਰ ਭਾਈ ਨਰਿੰਦਰ ਸਿੰਘ ਜੀ ਇਕੱਠੇ ਬੈਠ ਕੇ ਕੀਰਤਨ ਕਰਾਂਗੇ ਰਲ ਕੇ ਗੁਰੂ ਦੇ ਕਥਾ ਕਰਨੇ ਕਰਾਂਗੇ ਗੁਰੂ ਬਖਸ਼ਿਸ਼ ਕਰ ਰਹੇ ਹੋਈ ਆਪਣਾ ਚੁਕਨ ਖੇਮਾ ਬਖਸ਼ਿਸ਼ ਦੇ ਸੀਸ ਦਿਓ ਫਤਿਹ ਬੁਲਾਓ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਭਾਈ ਮਨਿੰਦਰ ਸਿੰਘ ਜੀ ਸ਼੍ਰੀਨਗਰ ਵਾਲਿਆਂ ਦਾ ਜਿਨ੍ਹਾਂ ਨੇ ਸੰਗਤਾਂ ਨੂੰ ਗੁਰਬਾਣੀ ਕੀਰਤਨ ਵੀ ਸਰਵਣ ਕਰਵਾਏ